ਗਿਆ ਹੈ ਕਿ ਜਿਹੜਾ ਬੀਬੀ ਰਜਨੀ ਦਾ ਜਿਹੜਾ ਪਤੀ ਹੈ ਉਹਦੇ ਹੱਥ ਪੈਰ ਚੱਲਦੇ ਨਹੀਂ ਹੈਗੇ ਅਤੇ ਪਿੰਗਲਾ ਹੈ। ਅਤੇ ਉਹ ਜਦੋਂ ਸਰੋਵਰ ਦੇ ਨੇੜੇ ਹਰਿਮੰਦਰ ਸਾਹਿਬ 'ਚ ਉੱਥੇ ਛੱਡ ਕੇ ਉਦੋਂ ਤਾਂ ਛਪੜੀ ਹੁੰਦੀ ਸੀ ਚਲੇ ਜਾਂਦੀ ਹੈ ਅਤੇ ਉਹ ਜੋ ਉਹਨਾਂ ਨੇ ਕਹਾਣੀ ਬਣਾਈ ਹੈ ਕਿ ਉਹ ਦੇਖਦਾ ਕਿ ਉੱਥੇ ਜਿਹੜੇ ਕਾਲੇ ਕਾਂ ਚਿੱਟੇ ਹੋ ਜਾਂਦੇ ਹਨ ਅਤੇ ਇਸ ਕਰਕੇ ਉਹ ਛਪੜੀ ਵਿੱਚ ਛਾਲ ਮਾਰ ਦਿੰਦਾ ਹੈ ਅਤੇ ਉਸ ਤੋਂ ਬਾਅਦ ਉਹਦੇ ਜਿਹੜੇ ਅੰਗ ਸਾਰੇ ਠੀਕ ਹੋ ਜਾਂਦੇ ਹਨ ਅਤੇ ਉਹ ਚੀਚੀ ਨਿਸ਼ਾਨੀ ਵਜੋਂ ਰੱਖਦਾ ਹੈ। ਹੁਣ ਜਦੋਂ ਗੁਰਬਾਣੀ ਦੀ ਕਸਵੱਟੀ 'ਤੇ ਲਾ ਕੇ ਦੇਖਦੇ ਹਾਂ ਇਹ ਕਹਾਣੀ ਜਿਹੜੀ ਹੈਗੀ ਆ, ਅਸਲ ਵਿੱਚ ਇਹ ਜਿਹੜੀ ਕਹਾਣੀ ਹੈਗੀ ਆ ਸੰਗਤਾਂ ਨੂੰ ਗੁਰਬਾਣੀ ਤੋਂ ਤੋੜਨ ਲਈ ਬਣਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਸ਼ਬਦ ਹੈ ਬਿਲਾਵਲ ਮਹੱਲਾ ਪੰਜਵਾ। ਪਿੰਗਲ ਪਰਬਤ ਪਾਰ ਪਰੇ, ਖਲ ਚਤਰ ਬਕੀਤਾ, ਅੰਧਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪਨੀਤਾ। ਹੁਣ ਗੁਰਬਾਣੀ ਜਿਹੜੀ ਗੱਲ ਕਰਦੀ ਆ ਆਤਮਾ ਅਤੇ ਪ੍ਰਾਤਮਾ ਦੀ, ਪਰ ਜਦੋਂ ਆਪਾਂ ਸਰੀਰ 'ਤੇ ਅਰਥ ਲਾ ਦਿੰਦੇ ਹਾਂ ਅਤੇ ਫਿਰ ਜਦੋਂ ਆਪਾਂ ਨੂੰ ਉਹਦੀ ਸਮਝ ਨਹੀਂ ਆਉਂਦੀ ਅਤੇ ਆਪਾਂ ਉਹਦੇ ਲਈ ਸਟੋਰੀ ਘੜ ਦਿੰਦੇ ਹਾਂ। ਉਹ ਸਟੋਰੀ ਜਿਹੜੀ ਇਹੋ ਜਿਹਾ ਟੀਕਾ ਸੰਗਤਾਂ 'ਤੇ ਲੱਗਦਾ ਹੈ, ਜਦੋਂ ਉਹਨਾਂ ਨੂੰ ਅਸਲੀ ਗੱਲ ਸਮਝਾਉਣ ਦੀ ਵੀ ਗੱਲ ਕੀਤੀ ਜਾਂਦੀ ਹੈ ਤਾਂ ਉਹ ਕਹਿਣਗੇ ਕਿ ਉਹ ਉੱਥੇ ਤਾਂ ਫਿਲਮ ਵਿੱਚ ਇੱਦਾਂ ਦਿਖਾਇਆ ਅਤੇ ਇੱਦਾਂ ਹੋਇਆ ਹੈ। ਜਦ ਕਿ ਜਦੋਂ ਆਪਾਂ ਇੱਦਾਂ ਕਹਿੰਦੇ ਹਾਂ ਤਾਂ ਆਪਾਂ ਜਿਹੜਾ ਹੈਗਾ ਗੁਰਬਾਣੀ ਦਾ ਵਿਰੋਧ ਕਰਦੇ ਹਾਂ ਜਾਣੇ ਅਣਜਾਣੇ ਵਿੱਚ। ਇਸ ਕਰਕੇ ਸੰਗਤਾਂ ਨੂੰ ਅੱਗੇ ਬੇਨਤੀ ਹੈ ਕਿ ਇਸ ਸ਼ਬਦ ਦੀ ਜਿਹੜੀ ਵਿਆਖਿਆ ਇਹਨੂੰ ਪੂਰੀ ਸਮਝਣ ਅਤੇ ਜਿਹੜਾ ਵਹਿਮ ਭਰਮ ਪਾਏ ਗਏ ਹਨ ਉਹਨਾਂ ਤੋਂ ਬਾਹਰ ਨਿਕਲਿਆ ਜਾਵੇ। ਹੁਣ ਗੁਰਬਾਣੀ ਕਹਿ ਰਹੀ ਹੈ ਪਿੰਗਲ ਪਰਬਤ ਪਾਰ ਪਰੇ। ਜਿਹੜਾ ਪਿੰਗਲਾ ਮਨ ਹੈਗਾ, ਮਨ ਪਿੰਗਲਾ ਹੈਗਾ ਕਿਉਂਕਿ ਇਹ ਸਰੀਰ ਤੋਂ ਬਾਹਰ ਨਹੀਂ ਜਾਂਦਾ, ਸਰੀਰ ਤੋਂ ਪਰੇ ਦੀ ਸੋਚਦਾ ਨਹੀਂ ਹੈਗਾ। ਖਲ ਚਤਰ ਬਗੀਤਾ, ਇਹ ਅੰਧਲਾ ਵੀ ਹੈਗਾ। ਜੇ ਇਹ ਅੰਧਲਾ ਹੈਗਾ, ਜੇ ਇਹਦੀ ਆਪਣੇ ਮੂਲ ਨਾਲ ਭੇਂਟ ਹੋ ਜਾਵੇ, ਆਪਣੇ ਅੰਦਰ ਸੱਚ ਨੂੰ ਜਿਹੜਾ ਇਹ ਸਮਝਣ ਲੱਗ ਜਾਵੇ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਉਹਦੀ ਵਿਚਾਰ ਕਰਨ ਲੱਗ ਜਾਵੇ, ਗੁਰ ਕੀ ਸੇਵਾ ਸ਼ਬਦ ਵਿਚਾਰ, ਆਪਣਾ ਜਿਹੜਾ ਮਨ ਅਤੇ ਚਿੱਤ ਇੱਕ ਕਰਕੇ ਜਿਹੜੀ ਸ਼ਬਦ ਦੀ ਵਿਚਾਰ ਕਰੇ, ਕਹਿੰਦੇ ਅੰਧਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪਨੀਤਾ। ਫਿਰ ਕੀ ਹੋਊਗਾ? ਜਿਹੜਾ ਗੁਰਬਾਣੀ ਦੇ ਉਪਦੇਸ਼ ਨਾਲ ਜਿਹੜਾ ਅੰਧਲਾ ਹੈਗਾ ਮਨ ਹੈਗਾ, ਪਿੰਗਲਾ ਵੀ ਇਹਨੂੰ ਹੀ ਕਿਹਾ ਗਿਆ ਹੈਗਾ, ਇਹਨੂੰ 3 ਭਵਨਾਂ ਦੀ ਸੋਝੀ ਹੋ ਸਕਦੀ ਹੈ। ਹੁਣ ਇਸ ਤਰ੍ਹਾਂ ਜਿਹੜਾ ਇਹ ਪਿੰਗਲਾ ਹੈਗਾ ਮਨ, ਜਿਹੜਾ ਮਨ ਕੋਲ ਜਿਹੜੀ ਅਗਿਆਨਤਾ ਹੈਗੀ ਉਹ ਤੋਂ ਪਰੇ ਜਿਹੜਾ ਇਹ ਸੋਚਦਾ ਨਹੀਂ, ਸਰੀਰ ਤੋਂ ਇਲਾਵਾ ਕੁਛ ਸੋਚਦਾ ਨਹੀਂ ਹੈਗਾ। ਪਰ ਜੇ ਇਹ ਸੱਚ ਦੇ ਗਿਆਨ ਨਾਲ ਭੇਟ ਲਵੇ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਲਵੇ, ਉੱਤੇ ਚੱਲਣ ਲੱਗ ਜਾਵੇ, ਤਾਂ ਇਹ ਮਨ ਜਿਹੜਾ ਪਿੰਗਲਾ ਹੈਗਾ ਇਹ ਸਰੀਰ ਤੋਂ ਅੱਗੇ ਆਪਣੀ ਆਤਮਾ ਨੂੰ ਸਮਝ ਸਕਦਾ, ਆਪਣੇ ਮੂਲ ਨੂੰ ਸਮਝ ਸਕਦਾ ਹੈ। ਇਹ ਮੂਰਖ ਤੋਂ ਚਤਰ ਬਖਤਾ ਬਣ ਸਕਦਾ ਹੈ, ਸਿਆਣਾ ਬਣ ਸਕਦਾ ਹੈ, ਗੁਰਬਾਣੀ ਦੇ ਉਪਦੇਸ਼ ਦੀ ਗੱਲ ਕਰਨ ਵਾਲਾ ਬਣ ਸਕਦਾ ਹੈ। ਪਰ ਇਹ ਜਿੰਨਾ ਚਿਰ ਸਟੋਰੀਆਂ ਜਿਹੜੀਆਂ ਸਰੀਰ 'ਤੇ ਲਾਉਂਦਾ ਹੈਗਾ, ਗੁਰਬਾਣੀ ਦੇ ਅਰਥ ਸਰੀਰਾਂ ਦੇ ਵਿੱਚ ਇਹ ਕਰੀ ਜਾਂਦਾ ਹੈ, ਉਨਾ ਚਿਰ ਇਹ ਪਿੰਗਲਾ ਹੈ। ਇਹਨੂੰ ਪਿੰਗਲਾ ਅਸਲ ਵਿੱਚ ਕਿਹਾ ਗਿਆ ਹੈ ਗੁਰਬਾਣੀ ਅਨੁਸਾਰ। ਹੋਰ ਜਿਹੜੀਆਂ ਬਾਹਰ ਸਟੋਰੀਆਂ ਹੈ, ਆਤਮਾ ਦੀ ਸਮਝ ਨਹੀਂ ਆਉਂਦੀ ਤਾਂ ਉਹ ਅਰਥ ਜਦੋਂ ਸਰੀਰ 'ਤੇ ਲਾਉਂਦੇ, ਸਰੀਰ ਦੇ ਨਾਲ ਗੁਰਬਾਣੀ ਦਾ ਮੇਲ ਨਹੀਂ ਹੈਗਾ। ਗੁਰਬਾਣੀ ਵਿੱਚ ਐਗਜ਼ਾਮਪਲਾਂ ਜ਼ਰੂਰ ਸਰੀਰਾਂ ਦੀਆਂ ਦਿੱਤੀਆਂ ਗਈਆਂ ਕਿਤੇ ਕਿਤੇ, ਪਰ ਅਸਲ ਵਿੱਚ ਉਹ ਗੱਲ ਸਮਝਾਉਣ ਦੇ ਲਈ ਕੀਤੀ ਗਈ ਹੈਗੀ ਆ। ਇਸੇ ਤਰ੍ਹਾਂ ਇਸ ਸ਼ਬਦ ਦੀ ਹੋਰ ਖੋਲ੍ਹਣ ਦੇ ਲਈ ਅੱਗੇ ਭਗਤ ਕਬੀਰ ਜੀ ਦਾ ਵੀ ਵਚਨ ਹੈ, ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਪਿਆ, ਮਾਰਿਆ ਸਤਿਗੁਰ ਬਾਣ। ਗੱਲ ਗੁਰਬਾਣੀ ਦੇ ਵਿੱਚ ਜਿੰਨੇ ਵੀ ਹੈਗੇ ਜਿਨ੍ਹਾਂ ਦੀ ਬਾਣੀ ਹੈ, ਉਹਨਾਂ ਨੇ ਇੱਕ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਨੂੰ ਸਮਝਾ ਕੇ ਜਿਹੜਾ ਇੱਕ ਉਹ ਕੀ ਹੈਗਾ। ਹੁਣ ਤੇ ਭਗਤ ਕਬੀਰ ਜੀ ਵੀ ਕਹਿੰਦੇ ਹਨ, ਪਾਉ ਤੇ ਪਿੰਗਲ ਪਿਆ, ਮਾਰਿਆ ਸਤਿਗੁਰ ਬਾਣ। ਹੁਣ ਕਹਿੰਦੇ ਜਦੋਂ ਸੱਚ ਦੇ ਗਿਆਨ ਦੀ ਸਮਝ ਆਈ, ਇਸੇ ਕਰਕੇ ਜਿਹੜਾ ਉਹਨਾਂ ਦਾ ਪਹਿਲਾ ਬੀਚਕ ਗ੍ਰੰਥ ਲਿਖਿਆ ਹੈਗਾ ਉਹ 'ਚ ਕੱਚੀ ਬਾਣੀ ਹੈਗੀ ਆ, ਅਤੇ ਜਿਹਦੇ ਵਿੱਚ ਗੁਰ ਗੋਬਿੰਦ ਦੋ ਖੜੇ ਸਰੀਰ ਦੇ ਮੁਤਾਬਕ ਗੱਲ ਨੂੰ ਸਮਝ ਰਹੇ ਸੀ ਕਿ ਸਰੀਰ ਦੀ ਗੱਲ ਹੈ ਹੋ ਰਹੀ ਹੈ। ਪਰ ਜਦੋਂ ਉਹਨਾਂ ਨੂੰ ਸੱਚ ਦੇ ਗਿਆਨ ਦੀ ਸਮਝ ਆਈ ਆ ਅਤੇ ਉਹ ਕਹਿੰਦੇ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ। ਗੂੰਗਾ ਹੋ ਗਿਆ, ਇਹ ਸਮਝ ਲੱਗੀ ਕਿ ਜਿਹੜਾ ਬੋਲਣ ਵਾਲਾ ਹੈਗਾ ਸਰੀਰ ਨਹੀਂ ਹੈਗਾ, ਅਤੇ ਬਾਵਰਾ ਹੋ ਗਿਆ ਜਦੋਂ ਸਮਝ ਪਈ, ਅਤੇ ਜਿਹੜਾ ਕੰਨ ਵੀ ਬਹਿਰਾ ਹੁਆ ਕਾਨ, ਕਿ ਜਿਹੜਾ ਸੁਣਨ ਵਾਲੇ ਇਹ ਕੰਨ ਨਹੀਂ ਹੈਗੇ, ਕੰਨਾਂ ਤੋਂ ਵੀ ਬਹਿਰਾ ਹੋ ਗਿਆ। ਪਾਉ ਤੇ ਪਿੰਗਲ ਪਿਆ, ਹੁਣ ਜਿਹੜੇ ਪੈਰ ਸੀਗੇ ਉਹ ਚੱਲਣੋਂ ਰੁਕ ਗਏ। ਪਿੰਗਲ ਪਿਆ ਮਤਲਬ ਉਹ ਪਿੰਗਲਾ ਬਣ ਗਿਆ,
ਪਿੰਗਲਾ ਦਾ ਮਤਲਬ ਇਹ ਨਹੀਂ ਕਿ ਉਹਦੇ ਸਰੀਰ ਦੇ ਅੰਗ ਚੱਲਣੋਂ ਹਟ ਗਏ। ਉਹਨੂੰ ਜਦੋਂ ਸਮਝ ਪਈ ਕਿ ਅਸਲ ਵਿੱਚ ਜਿਹੜਾ ਸਾਹ ਲੈਂਦਾ ਹੈ, ਜਿਹੜਾ ਇਸ ਸਰੀਰ ਨੂੰ ਵਰਤ ਰਿਹਾ ਹੈ, ਉਹ ਤਾਂ ਜੋਤ ਸਰੂਪ ਹੈਗੀ ਆ। ਇਸ ਕਰਕੇ ਉਹਦੇ ਤਾਂ ਨਾ ਕੋਈ ਪੈਰ ਹੈਗੇ। ਕਹਿੰਦੇ ਬਦਨੇ ਬਿਨ ਖਿਰ ਹਾਸਤਾ, ਕਿਉਂਕਿ ਉਹਦਾ ਬਦਨ ਨਹੀਂ ਹੈਗਾ, ਫਿਰ ਵੀ ਹੱਸਦਾ ਹੈਗਾ ਵਿੱਚ ਸਰੀਰ ਦੇ। ਹੁਣ ਉਹ ਜਦੋਂ ਸਮਝ ਪੈਂਦੀ ਹੈ ਫਿਰ ਉਹ ਪਤਾ ਲੱਗਦਾ ਹੈ ਕਿ ਜਿਹੜਾ ਅਸਲ ਵਿੱਚ ਇਸ ਸਰੀਰ ਨੂੰ ਚਲਾਉਣ ਵਾਲੀ ਸ਼ਕਤੀ ਹੈਗੀ ਹੈ, ਜਿਹੜਾ ਸਾਹ ਲੈਂਦਾ, ਉਹਦਾ ਜਿਹੜਾ ਧਿਆਨ ਹੈਗਾ ਉਹਦੇ ਦੁਆਰਾ ਸਰੀਰ ਚੱਲ ਰਿਹਾ ਹੈ। ਇਸ ਕਰਕੇ ਜਿਹੜਾ ਇਹ ਸਰੀਰ ਦਾ ਵਿਚਾਰਾ ਵਿੱਚ ਮੀਡੀਅਮ ਹੈ ਤਾਂ ਗੱਡੀ ਹੈਗੀ ਆ। ਪਰ ਜਦੋਂ ਸੱਚ ਦੇ ਗਿਆਨ ਕਹਿੰਦੇ ਪਾਉਣ ਤੇ ਪਿੰਗਲ ਪਿਆ ਮਾਰਿਆ ਸਤਿਗੁਰ ਬਾਣ, ਹੁਣ ਸਤਿਗੁਰ ਨੇ ਬਾਣ ਮਾਰਿਆ। ਸਤਿਗੁਰ ਨੇ ਇਹ ਸਮਝਾਇਆ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਜੋਤ ਸਰੂਪ ਹੈ, ਤੂੰ ਸਰੀਰ ਨਹੀਂ ਹੈਗਾ। ਤਾਂ ਫਿਰ ਉਹ ਕਹਿ ਰਹੇ ਹਨ, ਕਿਉਂਕਿ ਪਹਿਲਾਂ ਤਾਂ ਬੰਦਾ ਮੰਨਦਾ ਕਿ ਮੈਂ ਬੋਲਦਾ ਹੈਗਾ ਜਾਂ ਮੈਂ ਸੁਣਦਾ ਹੈਗਾ, ਮੈਂ ਪੈਰਾਂ ਨਾਲ ਚੱਲਦਾ ਹੈਗਾ, ਸਾਰਾ ਕੁਛ ਜੋ ਵੀ ਸਰੀਰ ਚੱਲਦਾ ਕਰਦਾ ਹੈਗਾ, ਕਿਉਂਕਿ ਆਪਣੇ ਆਪ ਨੂੰ ਸਰੀਰ ਸਮਝਣਾ ਹੀ ਸਭ ਤੋਂ ਵੱਡਾ ਭਰਮ ਹੈਗਾ। ਇਸੇ ਕਰਕੇ ਜਿੰਨੇ ਵੀ ਤੁਸੀਂ ਅਰਥ ਪਹਿਲਾਂ ਗੁਰਬਾਣੀ ਦੇ ਕੁਛ ਕੁ ਗੁਰਮੁਖਾਂ ਨੂੰ ਛੱਡ ਕੇ ਜਿਨ੍ਹਾਂ ਨੇ ਕੀਤੇ, ਉਹ ਸਿਰਫ ਸਾਰਾ ਸਰੀਰ 'ਤੇ ਹੀ ਕਰ ਦਿੰਦੇ ਆ। ਇਸੇ ਕਰਕੇ ਆਪਾਂ ਨੂੰ ਗੁਰਬਾਣੀ ਦੀ ਸਮਝ ਨਹੀਂ ਆ ਰਹੀ। ਲੋਕ ਜਿਹੜੇ ਹੈਗੇ ਉਹਨਾਂ ਦੇ ਸੰਗਤਾਂ ਦੇ ਕੁਛ ਪੱਲੇ ਨਹੀਂ ਪੈ ਰਿਹਾ, ਕਿਉਂਕਿ ਵਿੱਚ ਸੱਚ ਹੀ ਨਹੀਂ ਹੈਗਾ। ਕਿਉਂਕਿ ਜਿਹੜਾ ਸੱਚ ਨਹੀਂ ਤਾਂ ਉਗਣਾ ਸੀਗਾ, ਉਹਨਾਂ ਦੇ ਸੱਚ ਨਹੀਂ ਹੈਗਾ ਅਤੇ ਉਹ ਤੁਸੀਂ ਝੂਠੀਆਂ ਸਾਖੀਆਂ ਸੁਣਾਉਂਦੇ। ਇਸੇ ਕਰਕੇ ਸੰਗਤ ਜਿਹੜੇ ਹੈਗੇ ਆ ਉਹ ਲੋਕ ਕਹਿੰਦੇ ਸੱਚ ਧਰਮ ਨੂੰ ਛੱਡ ਕੇ, ਜਦੋਂ ਆਪਾਂ ਉਹਨੂੰ ਸੱਚ ਧਰਮ ਦੀ ਵਿਆਖਿਆ ਝੂਠ ਹੀ ਕਰ ਦਿੱਤੀ ਹੈ, ਤਾਂ ਉਹ ਛੱਡ ਕੇ ਕ੍ਰਿਸਚੀਅਨ ਬਣ ਰਿਹਾ, ਕੋਈ ਕੁਛ ਬਣ ਰਿਹਾ, ਕੋਈ ਕੁਛ ਬਣ ਰਿਹਾ ਹੈਗਾ। ਇਹ ਤਾਂ ਬਣਨਾ ਹੀ ਸੀਗਾ, ਕਿਉਂਕਿ ਆਪਾਂ ਬੋਲਿਆ ਬਹੁਤ ਝੂਠ ਹੈਗਾ। ਗੁਰਬਾਣੀ ਦੀ ਅਸਲ ਗੱਲ ਕਰਦੇ ਹੀ ਨਹੀਂ ਹੈਗੇ। ਸਾਖੀਆਂ ਸੁਣਾਉਂਦੇ ਲੋਕਾਂ ਨੂੰ, ਇੱਦਾਂ ਦੀਆਂ ਸਾਖੀਆਂ ਉਹ ਸੁਣਾ ਕੇ ਉਹਨਾਂ ਨੂੰ ਪਿੱਛੇ ਲਾ ਰਹੇ ਕ੍ਰਿਸਚੈਨਿਟੀ ਵਾਲੇ ਜਾਂ ਹੋਰ ਜਿਹੜੇ ਵੀ ਹੈਗੇ ਆ। ਮੂੰਹ ਕੁਚਰੇ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ, ਅੰਧ ਲਖੇ ਬਦਰੋ ਸੁਨੇ ਜੋ ਕਾਲ ਕਿਰਪਾ ਕਰਾਏ। ਦਸਮ ਪਿਤਾ ਜੀ ਵੀ ਇਹੋ ਹੀ ਕਹਿ ਰਹੇ ਹਨ ਕਿ ਜਦੋਂ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ ਜਾਂ ਆਪਣੇ ਮੂਲ ਦੀ ਕਿਰਪਾ ਹੁੰਦੀ ਹੈ, ਜਦੋਂ ਉਹਨੂੰ ਸਮਝ ਆਉਂਦੀ ਹੈ, ਕਿਉਂਕਿ ਪਹਿਲਾਂ ਤਾਂ ਉਹ ਜਦੋਂ ਜਿੰਨਾ ਚਿਰ ਆਪਾਂ ਸੰਸਾਰ ਵਿੱਚੋਂ ਜਿਹੜਾ ਗਿਆਨ ਲਿਆ ਹੈ ਉਹਦੇ ਨਾਲ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਚਿਰ ਆਪਾਂ ਅੰਨੇ ਵੀ ਆ ਅਤੇ ਮੂਰਖ ਵੀ ਆ ਅਤੇ ਪਿੰਗਲੇ ਵੀ ਆ ਅਤੇ ਗੂੰਗੇ ਵੀ ਆ, ਸਾਰਾ ਕੁਛ ਹੈਗੇ। ਕਿਉਂਕਿ ਆਪਾਂ ਨੂੰ ਜੋ ਗੁਰਬਾਣੀ ਕਹਿੰਦੀ ਉਹਦੇ ਵਿੱਚ ਜਿਹੜਾ ਗਿਆਨ ਪਾਇਆ ਉਹਦੀ ਤਾਂ ਸਮਝ ਆ ਨਹੀਂ ਰਹੀ ਹੈਗੀ। ਪਰ ਜਦੋਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨਦੇ ਆ ਅਤੇ ਫਿਰ ਜਿਹੜੀ ਆ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ, ਉਹਦੇ ਨਾਲ ਫਿਰ ਸਮਝ ਆਉਂਦੀ ਆ। ਫਿਰ ਜਿਹੜਾ ਮੂਰਖ ਮਨ ਹੈਗਾ ਉਹ ਸ਼ਾਸਤਰ ਖੱਟ ਜਿਹੜਾ ਹੈਗਾ ਉਹਦੀ ਵਿਆਖਿਆ ਕਰਦਾ ਹੈਗਾ। ਉਹ ਦੱਸਦਾ ਕਿ ਉਹਦਾ ਮਤਲਬ ਕੀ ਹੈ, ਉਹਦੇ ਵਿੱਚ ਕੀ ਲਿਖਿਆ ਹੈ। ਮੂੰਹ ਕੁਚਰੇ ਸ਼ਾਸਤਰ ਖੱਟ ਪਿੰਗ ਗਿਰਨ ਚੜ ਜਾਏ। ਜਿਹੜਾ ਪੰਗਲਾ ਮਨ ਹੈਗਾ ਨਾ, ਫਿਰ ਸਰੀਰ ਤੋਂ ਉੱਪਰ ਦੀ ਗੱਲ ਕਰਦਾ ਹੈਗਾ। ਨਹੀਂ ਤਾਂ ਸਾਰੇ ਆਪਾਂ ਜਿਹੜੇ ਖੱਟ ਸ਼ਾਸਤਰ ਹੈਗੇ ਉਹਦੇ ਵਿੱਚ ਵੀ ਜਿਹੜੇ ਖੱਟ ਦਰਸ਼ਨ ਹੈਗੇ, ਅੱਖਾਂ ਨਾਲ ਦੇਖਣਾ, ਕੰਨਾਂ ਨਾਲ ਸੁਣਨਾ, ਨਾਸਕਾਂ ਨਾਲ ਸੁੰਘਣਾ, ਇਹ ਸਾਰਾ ਉਹ ਸਰੀਰ ਦੀ ਗੱਲ ਹੈਗੀ ਆ। ਉਹ ਜਿਹੜੇ 6 ਸ਼ਾਸਤਰ ਹੈਗੇ ਉਹਨਾਂ ਦੀ ਦੱਸਦਾ ਕਿ ਉਹ ਵੀ ਜਿਹੜੇ ਰਿਸ਼ੀਆਂ ਨੇ ਲਿਖੇ ਉਹ ਵੀ ਸਰੀਰ 'ਤੇ ਖੜ੍ਹੇ ਹੈਗੇ ਆ। ਅੰਧ ਲਖੇ ਬਦਰੋ ਸੁਨੇ ਜੋ ਕਾਲ ਕਿਰਪਾ ਕਰਾਏ। ਜਦੋਂ ਹੁਕਮ ਦੀ ਬਖਸ਼ਿਸ਼ ਹੁੰਦੀ ਆ ਫਿਰ ਇਹ ਜਿਹੜਾ ਅੰਨਾ ਮਨ ਹੈਗਾ ਇਹਨੂੰ ਸਮਝ ਆ ਜਾਂਦੀ ਹੈ। ਅਤੇ ਜਿਹੜਾ ਇਹ ਕੰਨਾਂ ਤੋਂ ਜਿਹੜਾ ਨਹੀਂ ਸੁਣਦਾ ਹੈਗਾ ਇਹਨੂੰ ਫਿਰ ਕੰਨਾਂ ਤੋਂ ਜਿਹੜਾ ਹੁਣ ਅੰਦਰਲੇ ਜਿਹੜੇ ਕੰਨਾਂ ਦਾ ਪਤਾ ਲੱਗ ਜਾਂਦਾ ਕਿ ਅਸਲ ਵਿੱਚ ਜਿਹੜਾ ਸੁਣਨ ਵਾਲਾ, ਦੇਖਣ ਵਾਲਾ। ਹੁਣ ਕਈ ਵਾਰ ਤੁਸੀਂ ਦੇਖਿਆ ਹੋਊਗਾ ਕਈ ਬੰਦਿਆਂ ਦੀਆਂ ਅੱਖਾਂ ਤਾਂ ਹੁੰਦੀਆਂ ਪਰ ਉਹਨਾਂ ਨੂੰ ਦਿਖਾਈ ਨਹੀਂ ਦਿੰਦਾ। ਉਹ ਕਹਿੰਦੇ ਕਿ ਪਿੱਛੋਂ ਜੋਤ ਨਹੀਂ ਆ ਰਹੀ। ਇਹਦਾ ਮਤਲਬ ਹੈ ਕਿ ਜਿਹੜੀ ਜੋਤ ਹੈਗੀ ਆ, ਜਿਹੜੀ ਦੇਖਣ ਵਾਲੀ ਸ਼ਕਤੀ ਆ, ਉਹਦੇ ਕੋਲ ਇਹ ਪਾਵਰਾਂ ਹੈਗੀਆਂ। ਉਹੀ ਕੰਨਾਂ ਵਿੱਚ ਜਾ ਕੇ ਸੁਣਦੀ ਆ, ਉਹੀ ਆਪਣੇ ਅੱਖਾਂ ਦੁਆਰਾ ਦੇਖਦੀ ਆ, ਨਾਸਕਾ ਦੁਆਰਾ ਸੁੰਘਦੀ। ਉਹ ਇੱਕੋ ਇੱਕ ਸ਼ਕਤੀ ਹੈਗੀ, ਉਹ ਜਿਹੜੀ ਜੀਵ ਆਤਮਾ ਹੈਗੀ ਵਿੱਚ। ਜਿਹੜੀ ਆਤਮ ਹੈ, ਆਤਮ ਦਾ ਧਿਆਨ ਜਿਹੜਾ ਹੈਗਾ ਉਹ ਆਤਮਾ ਹੈਗਾ, ਜੀਵ ਆਤਮਾ ਹੈ, ਜਿਹੜੀ ਤ੍ਰਿਕੁਟੀ ਵਿੱਚ ਜਾ ਕੇ ਸਰੀਰ ਨੂੰ ਚਲਾਉਂਦੀ ਹੈ, ਸਰੀਰ 'ਤੇ ਨੂੰ ਯੂਜ਼ ਕਰਦੀ। ਇਸੇ ਤਰ੍ਹਾਂ ਜਿਹੜਾ ਅੰਦਰ ਮੂਲ ਸਾਹ ਲੈਂਦਾ ਹੈ ਉਹਨੂੰ ਰਾਮ ਕਿਹਾ ਹੈ ਅਤੇ ਉਹਦਾ ਜਿਹੜਾ ਧਿਆਨ ਉਹ ਮਨ ਹੈਗਾ। ਅਤੇ ਇਸ ਤਰ੍ਹਾਂ ਉਹਦਾ ਸਮਝ ਲੱਗਦੀ ਹੈ। ਜਦੋਂ ਸਮਝ ਲੱਗ ਜਾਂਦੀ ਹੈ ਫਿਰ ਪਤਾ ਲੱਗਦਾ ਕਿ ਅਸਲ ਵਿੱਚ ਜਿਹੜਾ ਕਰਨ ਵਾਲੀ ਸ਼ਕਤੀ ਉਹ ਸੂਖਸ਼ਮ ਸ਼ਕਤੀ ਹੈਗੀ ਆ। ਨਾ ਉਹਦਾ ਕੋਈ ਸਰੀਰ ਆ, ਉਹ ਰੂਪ ਨਾ ਰੇਖ ਨਾ ਰੰਗ, ਕਿਸ ਤ੍ਰੈ ਗੁਣ ਤੇ ਪ੍ਰਭ ਭਿੰਨ, ਉਹ ਤਿੰਨਾਂ ਗੁਣਾਂ ਤੋਂ ਭਿੰਨ ਹੈਗੀ ਆ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਗ ਹਰੇ ਨਿਰਮਲ ਭੈ ਚੀਤਾ। ਰਹਾਓ। ਅਤੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਸਾਧੂ ਦਾ ਸੰਗ ਹੈਗਾ, ਪਹਿਲਾਂ ਤਾਂ ਜਿਹੜਾ ਮਨ ਅਸਾਧ ਸਾਧ ਜਾਣੇ ਕੋਈ। ਹੁਣ ਜਿਹੜਾ ਮਨ ਅਸਾਧ ਹੈਗਾ, ਅਸਾਧ ਕਿਉਂ ਹੋਇਆ? ਜਿਹੜਾ ਆਲੇ ਦੁਆਲੇ ਜੋ ਕੁਛ ਇਹਨੂੰ ਗਿਆਨ ਮਿਲਿਆ ਉਹਦੇ ਨਾਲ ਇਹ ਸੱਚ ਦਾ ਵਿਰੋਧੀ ਹੋ ਗਿਆ।
ਹਰੇਕ ਗੱਲ ਜਿਹੜੀ ਹੈਗੀ ਗੁਰਬਾਣੀ ਦੇ ਉਪਦੇਸ਼ ਨੂੰ ਉਹ ਸਰੀਰ 'ਤੇ ਲਾਉਣ ਲੱਗ ਗਿਆ ਕਿ ਇਹ ਸਰੀਰ ਦੀ ਗੱਲ ਹੈਗੀ ਹੈ, ਜਦ ਕਿ ਗੁਰਬਾਣੀ ਵਿੱਚ ਆਤਮਾ ਪ੍ਰਾਤਮਾ ਏਕੋ ਕਰੇ ਅੰਤਰ ਕੀ ਦੁਵਿਧਾ ਅੰਤਰ ਮਰੇ। ਆਤਮਾ ਤੇ ਪ੍ਰਾਤਮਾ ਦਾ ਗਿਆਨ ਹੈ, ਮਨ ਨੂੰ ਧੋਣ ਦਾ ਗਿਆਨ ਹੈ, ਨਾ ਕਿ ਸਰੀਰ ਨੂੰ ਧੋਣ ਦਾ ਗਿਆਨ ਹੈ। ਜਦੋਂ ਜਿਹੜਾ ਆਪਣਾ ਬਾਹਰ ਮੁਖੀ ਧਿਆਨ ਅੰਤਰਮੁਖੀ ਧਿਆਨ ਹੁੰਦਾ ਹੈ ਤਾਂ ਇਹ ਸਾਧ ਬਣ ਜਾਂਦਾ ਹੈ। ਅਤੇ ਜਦੋਂ ਇਹ ਸਾਧ ਫਿਰ ਜਿਹੜਾ ਹੈਗਾ ਗੁਰਬਾਣੀ ਦਾ ਉਪਦੇਸ਼ ਸੁਣਦਾ ਮੰਨਦਾ, ਅੰਦਰੋਂ ਗਿਆਨ ਪੈਦਾ ਹੋਣ ਲੱਗ ਜਾਂਦਾ। ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸੱਚ ਬਖਾਨਾ। ਅਤੇ ਉਹ ਜਦੋਂ ਪ੍ਰਗਟ ਹੁੰਦੀ ਹੈ ਤਾਂ ਫਿਰ ਇਹ ਸ਼ਬਦ ਨਾਲ ਜੁੜ ਜਾਂਦਾ, ਹੁਕਮ ਦੇ ਨਾਲ ਜੁੜ ਜਾਂਦਾ। ਫਿਰ ਇਹਨੂੰ ਹੁਕਮ ਸੁਣਾਈ ਦਿੰਦਾ ਹੈਗਾ ਅਤੇ ਫਿਰ ਉਹਦਾ ਹੁਕਮ ਦਾ ਜਿਹੜਾ ਸੰਗ ਹੋਣਾ ਹੈਗਾ, ਅੱਖਾਂ ਵਾਜੋ ਦੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਵਾਜੋ ਚੱਲਣਾ ਬਿਨ ਹੱਥਾਂ ਕਰਨਾ, ਜੇਬਾ ਵਾਜੋ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤਉ ਖਸਮੇ ਮਿਲਣਾ। ਹੁਣ ਜਦੋਂ ਹੁਕਮ ਨੂੰ ਪਛਾਣ ਲੈਂਦਾ ਅਤੇ ਫਿਰ ਖਸਮ ਨੂੰ ਮਿਲ ਲੈਂਦਾ, ਭਾਵ ਇਹਦਾ ਸ਼ਬਦ ਗੁਰੂ ਨਾਲ ਮਿਲਾਪ ਹੋ ਜਾਂਦਾ, ਇਹਦੇ ਅੰਦਰ ਸ਼ਬਦ ਦਾ ਸਪਰਸ਼ ਹੁੰਦਾ ਹੈ। ਉਹਨੂੰ ਸਾਧੂ ਸੰਗ ਕਿਹਾ ਗਿਆ ਹੈਗਾ। ਜਿਹੜਾ ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਜਿਹੜਾ ਗੁਰੂ ਹੈਗਾ ਅਤੇ ਜਿਹੜਾ ਧਿਆਨ ਹੈਗਾ ਚੇਲਾ ਹੈਗਾ। ਜਦੋਂ ਉਹ ਉਹਦੇ ਵਿੱਚੋਂ ਧਿਆਨ ਲਾ ਕੇ ਉਹਦੇ ਵਿੱਚੋਂ ਸਮਝਣ ਦੀ ਕੋਸ਼ਿਸ਼ ਕਰਦਾ ਹੈ ਤਾਂ ਗੁਰੂ ਦੀ ਕਿਰਪਾ ਹੁੰਦੀ ਹੈ ਤਾਂ ਇਹਨੂੰ ਸਮਝ ਆਉਂਦੀ ਹੈ। ਫਿਰ ਕਹਿੰਦੇ ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਫਿਰ ਕਹਿੰਦਾ ਹੈਗਾ ਕਿ ਜਿਹੜੇ ਸੱਚ ਦੀ ਸੰਗਤ ਦੀ ਜਿਹੜੀ ਮਹਿਮਾ ਹੈਗੀ ਆ ਉਹ ਮੇਰੇ ਮਿੱਤਰੋ ਸੁਣੋ। ਕਹਿੰਦੇ ਉਹਦੇ ਨਾਲ ਕੀ ਹੁੰਦਾ, ਕਹਿੰਦੇ ਮੈਲ ਖੋਈ ਕੋਟ ਅਗ ਹਰੇ। ਕਹਿੰਦੇ ਕਰੋੜਾਂ ਹੀ ਪਾਪ ਜਿਹੜੇ ਹੈਗੇ ਆ ਉਹ ਨਸ਼ਟ ਹੋ ਜਾਂਦੇ ਹੈਗੇ ਆ ਅਤੇ ਮੈਲ ਜਿਹੜੀ ਉਹ ਖਤਮ ਹੋ ਜਾਂਦੀ ਹੈ। ਨਿਰਮਲ ਪੈ ਜੀਤਾ, ਜਿਹੜਾ ਚਿੱਤ ਹੈਗਾ, ਜਿਹੜਾ ਆਪਣਾ ਮੂਲ ਹੈਗਾ, ਜਿਹੜਾ ਅੰਦਰ ਹੈਗਾ ਰਾਮ ਹੈ, ਉਹ ਜਿਹੜਾ ਹੈਗਾ ਉਹ ਨਿਰਮਲ ਹੋ ਜਾਂਦਾ ਹੈ। ਕਿਉਂਕਿ ਜਿੰਨਾ ਚਿਰ ਆਪਾਂ ਆਪਣੇ ਆਪ ਨੂੰ ਸਰੀਰ ਸਮਝਦੇ ਹਾਂ, ਸਰੀਰ ਧੋਣ ਨੂੰ ਹੀ ਸੁੱਚਾ ਮੰਨੀ ਜਾਂਦੇ ਹਾਂ। ਕਹਿੰਦੇ ਸੁੱਚੇ ਇਹ ਨਾ ਆਖੀਆਂ ਬਹਿਣ ਜ ਪਿੰਡਾ ਧੋਏ, ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਕਹਿੰਦੇ ਸੁੱਚੇ ਉਹ ਨਹੀਂ ਜਿਹੜੇ ਪਿੰਡਾ ਧੋਣ ਨੂੰ ਸੁੱਚਾ ਮੰਨਦੇ ਆ, ਸੁੱਚੇ ਅਸਲ ਵਿੱਚ ਉਹ ਹੈ ਜਿਨ੍ਹਾਂ ਦੇ ਮਨ ਵਿੱਚ ਸੱਚ ਵਸਿਆ ਹੈ, ਹੁਕਮ ਦੇ ਅਨੁਸਾਰ ਹੀ ਹਨ। ਇਸ ਤਰ੍ਹਾਂ ਜਦੋਂ ਸਾਧੂ ਦੀ ਸੰਗਤ ਕੀਤੀ ਹੈ ਫਿਰ ਸਮਝ ਪਈ ਹੈ ਕਿ ਇਹ ਸਰੀਰ ਧੋਣ ਦੀ ਗੱਲ ਨਹੀਂ ਹੈਗੀ ਹੈ। ਮਨ ਧੋਵੋ ਸ਼ਬਦ ਲਾਗੋ ਹਾਰਸਿਓ ਰਹੋ ਚਿੱਤ ਲਾਏ। ਮਨ ਨੂੰ ਧੋਣਾ ਹੈਗਾ ਅਤੇ ਆਪਣੇ ਮੂਲ ਦੇ ਨਾਲ ਜਿਹੜੀ ਸ਼ਬਦ ਦੀ ਵਿਚਾਰ ਕਰਨੀ ਹੈ, ਉਹਦੇ ਨਾਲ ਜਿਹੜੀ ਮੈਲ ਖੋਹ ਹੁੰਦੀ ਹੈ ਅਤੇ ਕਰੋੜਾਂ ਹੀ ਪਾਪ ਜਿਹੜੇ ਉਹ ਨਸ਼ਟ ਹੋ ਜਾਂਦੇ ਤਾਂ ਜਿਹੜਾ ਚਿੱਤ ਹੈਗਾ ਨਿਰਮਲ ਹੋ ਜਾਂਦਾ ਹੈ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ। ਕਹਿੰਦੇ ਜਿੱਦਾਂ ਗੰਗਾ ਦਾ ਨੀਰ ਦਾ ਮਤਲਬ ਹੈਗਾ ਜਿਵੇਂ ਗੁਰਬਾਣੀ ਜਾਂ ਵਿਵੇਕ ਬੁੱਧ ਹੈਗੀ ਆ, ਗੁਰਮਤਿ ਹੈਗੀ ਆ, ਉਹਦੇ ਵਰਗਾ ਬਣ ਗਿਆ ਜੇ ਉਹ ਸੱਚ ਦਾ ਗਿਆਨ ਲੈ ਲਵੇ ਤਾਂ। ਕਿਉਂਕਿ ਭਰੀਏ ਮੱਤ ਪਾਪਾ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਜਿਹੜੀ ਮੱਤ ਪਾਪਾਂ ਨਾਲ ਭਰਦੀ ਹੈਗੀ ਆ, ਗੁਰਬਾਣੀ ਦਾ ਵਿਰੋਧ ਕਰਕੇ, ਗੁਰਬਾਣੀ ਦੇ ਗਲਤ ਅਰਥਾਂ ਦੇ ਅਨਰਥ ਕਰਕੇ, ਉਹ ਜਿਹੜੀ ਹੈਗੀ ਆ ਉਹ ਨਾਮ ਦੇ ਰੰਗ ਨਾਲ ਉਹ ਜਿਹੜੀ ਧੋਤੀ ਜਾਂਦੀ ਹੈਗੀ ਹੈ, ਨਾਮ ਦੇ ਨਾਲ ਉਹ। ਕਿਉਂਕਿ ਜਦੋਂ ਆਪਾਂ ਸੱਚ ਦੀ ਜਦੋਂ ਸਮਝ ਆਉਂਦੀ ਹੈ ਫਿਰ ਆਪਾਂ ਉਹ ਜਿਹੜੀ ਅਗਿਆਨਤਾ ਜਿਹੜੀ ਆਪਾਂ ਗਲਤ ਅਰਥ ਕਰਦੇ ਹਾਂ ਉਹਨਾਂ ਨੂੰ ਛੱਡ ਦਿੰਦੇ ਹਾਂ ਅਤੇ ਤਾਂ ਉਹਦੇ ਨਾਲ ਫਿਰ ਜਿਹੜਾ ਉਹ ਚਿੱਤ ਨਿਰਮਲ ਹੋ ਜਾਂਦਾ ਹੈਗਾ। ਕਿਉਂਕਿ ਅਗਿਆਨਤਾ ਵਿੱਚ ਜਦੋਂ ਨਹੀਂ ਪਤਾ ਸੀ, ਜਦੋਂ ਸਮਝ ਆਉਂਦੀ ਹੈ ਤਾਂ ਉਸ ਟਾਈਮ ਜੇ ਅਸੈਪਟ ਆਪਾਂ ਕਰ ਲਈਏ, ਜੇ ਆਪਾਂ ਉਹਨੂੰ ਮੰਨ ਲਈਏ, ਆਪਾਂ ਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਹੈ ਅਤੇ ਫਿਰ ਉਹ ਪਿਛਲੇ ਔਗਣ ਬਖਸ਼ੇ ਜਾਂਦੇ ਆ ਅਤੇ ਅੱਗੇ ਤੋਂ ਮਾਰਗ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਆ। ਕਹਿੰਦੇ ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ, ਜੋ ਜੋ ਕੀਨੋ ਆਪਣਾ ਤਿਸ ਅਭੈ ਦਾਨ ਦਿੱਤਾ। ਇਹੋ ਜਿਹੀ ਭਗਤੀ ਹੈਗੀ ਗੋਬਿੰਦ ਦੀ, ਆਪਣੇ ਮੂਲ ਦੀ ਹੈਗੀ ਹੈ ਕਿ ਇਹਦੇ ਨਾਲ ਕੀ ਹੁੰਦਾ ਹੈਗਾ ਕਿ ਜਿਹੜਾ ਮਨ ਇਹ ਪਹਿਲਾਂ ਇਹਨੂੰ ਕੀੜਾ, ਇੱਥੇ ਕੀਟ ਕਹਿ ਦਿੱਤਾ ਹੈਗਾ ਅਤੇ ਜਿਹੜਾ ਇਹਦੇ ਵਿੱਚ ਹੰਕਾਰ ਹੈ ਉਹਨੂੰ ਹਾਥੀ ਕਹਿ ਦਿੱਤਾ ਹੈਗਾ। ਕੀਟ ਹਸਤੀ, ਹੁਣ ਜਿਹੜਾ ਮਨ ਕੀੜਾ ਸੀਗਾ ਅਤੇ ਹਸਤੀ ਨੂੰ, ਇਹਦਾ ਮਤਲਬ ਹਾਥੀ ਨੂੰ ਨਹੀਂ ਜਿੱਤ ਲੈਂਦਾ ਹੈਗਾ। ਇਹਦਾ ਮਤਲਬ ਜਿਹੜਾ ਮਨ ਹੈਗਾ, ਮਨ ਜੀਤੇ ਜਗ ਜੀਤ। ਜਿਹੜਾ ਆਪਣਾ ਮੂਲ ਹੈਗਾ ਉਹ ਆਪਣੇ ਮਨ ਨੂੰ ਜਿੱਤ ਲੈਂਦਾ ਜਦੋਂ ਉਹਨੂੰ ਗਿਆਨ ਮਿਲਦਾ ਹੈਗਾ, ਜਦੋਂ ਉਹਨੂੰ ਸੱਚ, ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ ਅਤੇ ਆਪਣਾ ਜਿਹੜਾ ਅੰਦਰ ਮੂਲ ਹੈ, ਸਭੇ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ, ਉਹਦੇ ਗਿਆਨ ਵਿੱਚ ਵਾਧਾ ਹੁੰਦਾ ਹੈ ਅਤੇ ਉਹ ਮਨ ਨੂੰ ਜਿੱਤ ਲੈਂਦਾ ਹੈ। ਫਾਹੇ ਕਾਟੇ ਮਿਟੇ ਗਵਨ ਫਤਿਹ ਪਈ ਮਨ ਜੀਤ। ਕਹਿੰਦੇ ਫਿਰ ਉਹ ਫਾਹੇ ਜਿਹੜੇ ਹੈਗੇ ਆ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਉਹ ਜਿੰਨੇ ਔਗਣ ਉਹ ਗਲੇ 'ਚ ਜੰਜੀਰਾਂ ਹੈਗੀਆਂ ਅਤੇ ਉਹ ਫਾਹੇ ਕੱਟੇ ਜਾਂਦੇ ਜਦੋਂ। ਕਹਿੰਦੇ ਫਾਸਨ ਕੀ ਵਿਧ ਸਭ ਕੋਈ ਜਾਣੇ, ਛੂਟਣ ਕੀ ਇੱਕ ਕੋਈ। ਹੁਣ ਫਸਾਉਣ ਵਾਲੀਆਂ ਬਾਕੀ ਸਾਰੀਆਂ ਵਿਧੀਆਂ ਹਨ, ਛੁਡਾਉਣ ਵਾਲੀ ਸਿਰਫ ਇੱਕੋ ਇੱਕ ਵਿਧੀ ਹੈ, ਉਹ ਸੱਚ ਦਾ ਗਿਆਨ ਹੈਗਾ, ਗੁਰਬਾਣੀ ਦਾ ਉਪਦੇਸ਼ ਹੈ, ਉਹਨੂੰ ਸੁਣ ਕੇ ਮੰਨਣਾ ਹੈਗਾ। ਜਿਹੜਾ ਮੰਨ ਲਊਗਾ ਉਹ ਪਾਰ ਹੋ ਜਾਊਗਾ।
ਕਹਿੰਦੇ ਇਸ ਤਰ੍ਹਾਂ ਇਹ ਭਗਤ ਗੋਬਿੰਦ ਦੀ ਹੈਗੀ ਹੈ। ਇਹਦੀ ਸ਼ਕਤੀ ਇਹ ਹੈਗੀ ਹੈ ਕਿ ਇਹਦੇ ਨਾਲ ਜਿਹੜਾ ਮਨ ਜਿਹੜਾ ਹੈਗਾ ਉਹ ਜਿੱਤਿਆ ਜਾਂਦਾ ਹੈਗਾ, ਕਿਉਂਕਿ ਮਨ ਇਹ ਹੰਕਾਰੀ ਹੈਗਾ, ਆਪਣੇ ਆਪ ਨੂੰ ਮੰਨਦਾ ਕਿ ਮੇਰੀ ਹਸਤੀ ਹੈ। ਹੋਰ ਹਾਥੀ ਜਿਹੜਾ ਕੀੜਾ ਹਾਥੀ ਨੂੰ ਨਹੀਂ ਜਿੱਤਦਾ ਹੈਗਾ। ਜੋ ਕੀਨੂੰ ਆਪ ਨੂੰ ਤਿਸ ਅਪੈ ਦਾਨ ਦਿੱਤਾ। ਹੁਣ ਜਿਹੜਾ ਪਰਮੇਸ਼ਰ ਹੈਗਾ, ਹੁਣ ਜਿਹੜਾ ਕਹਿੰਦੇ ਜੋ ਸ਼ਰਨ ਆਏ ਤਿਸ ਕੰਠ ਲਾਏ ਹਰ ਬਿਰਧ ਸੁਆਮੀ ਸੰਦਾ। ਹੁਣ ਜਿਹੜਾ ਉਹਦੀ ਸ਼ਰਨ ਵਿੱਚ ਜਾਂਦਾ ਹੈ ਹੁਕਮ ਦੀ, ਪਰਮੇਸ਼ਰ ਦੀ, ਕਹਿੰਦੇ ਤਿਸ ਅਪੈ ਦਾਨ ਦਿੱਤਾ, ਉਹਨੂੰ ਜਿਹੜਾ ਹੈਗਾ ਅਪੈ ਦਾਨ ਦਿੱਤਾ, ਉਹਦਾ ਫਿਰ ਡਰ ਭੌ ਖਤਮ ਕਰ ਦਿੰਦਾ ਹੈਗਾ ਅਤੇ ਉਹ ਸਦਾ ਲਈ ਨਿਰਭਉ ਹੋ ਜਾਂਦਾ ਹੈ, ਨਿਰਭੈ ਹੋ ਜਾਂਦਾ ਹੈ। ਕਹਿੰਦੇ ਜਿਹਨੂੰ ਵੀ ਆਪਣਾ ਕੀਤਾ ਹੈ ਪਰਮੇਸ਼ਰ ਨੇ, ਆਪਣੀ ਸ਼ਰਨ ਵਿੱਚ ਲਿਆ ਹੈਗਾ, ਉਹਨੂੰ ਭੈ ਦਾਨ ਦਿੱਤਾ ਹੈਗਾ। ਹੁਣ ਜਦੋਂ ਪਹਿਲਾਂ ਤਾਂ ਜਿੰਨਾ ਚਿਰ ਆਪਣੇ ਆਪ ਨੂੰ ਸਰੀਰ ਸਮਝਦਾ ਹੈਗਾ, ਉਹਨਾਂ ਚਿਰ ਤੈਨੂੰ ਡਰ ਲੱਗਦਾ ਹੈ ਕਿ ਮੇਰਾ ਸਰੀਰ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਏ। ਪਰ ਜਦੋਂ ਕਹਿੰਦੇ ਨਿਰਭਉ ਸੰਗ ਤੁਮਾਰੇ ਵਾਸਤਾ ਇਹ ਡਰਨ ਕਹਾਂ ਤੇ ਆਇਆ। ਹੁਣ ਜਦੋਂ ਦੱਸਦਾ ਵੀ ਤੇਰਾ ਜਿਹੜਾ ਮੂਲ ਉਹ ਤਾਂ ਨਿਰਭਉ ਹੈਗਾ, ਅਤੇ ਇਹ ਉਹਦੇ ਨਾਲ ਮਿਲ ਗਿਆ ਤਾਂ ਦੋਏ ਨਿਰਭਉ ਹੋ ਗਿਆ ਅਤੇ ਨਿਡਰ ਵੀ ਹੋ ਗਏ। ਫਿਰ ਇਹਨਾਂ ਨੂੰ ਡਰ ਵੀ ਕਿਸੇ ਦਾ ਨਹੀਂ ਹੈਗਾ, ਕੋਈ ਡਰ ਜਿਹੜਾ ਉਹ ਸਰੀਰ ਕਰਕੇ ਹੈਗਾ। ਜਦੋਂ ਆਪਣੇ ਆਪੇ ਦਾ ਗਿਆਨ ਹੋ ਜਾਂਦਾ, ਜੋਤ ਸਰੂਪ ਬਣ ਜਾਂਦਾ ਹੈਗਾ, ਫਿਰ ਡਰ ਕਾਹਦਾ ਹੈਗਾ, ਕਿਉਂਕਿ ਇੱਕ ਸਰੀਰ ਮਿਲਿਆ ਹੈਗਾ। ਅਤੇ ਜੇ ਉਹ ਸਰੀਰ ਨੂੰ ਕੁਛ ਹੋ ਵੀ ਜਾਂਦਾ, ਫਿਰ ਦੁਬਾਰਾ ਸਰੀਰ ਲੈ ਲੈਂਦਾ ਹੈਗਾ। ਸਿੰਘ ਬਲਾਈ ਹੋਏ ਗਇਓ ਤ੍ਰਿਣ ਮੇਰ ਦਖੀਤਾ ਸ਼ਰਮ ਕਰਤੇ ਦਮ ਆਡਕੋ ਤੇ ਗਣਿਤ ਨੀਤਾ। ਜਿਹੜਾ ਆਪਣੇ ਆਪ ਨੂੰ ਸ਼ੇਰ ਸਮਝਦਾ ਸੀ ਮਨ ਨਾ, ਜਦੋਂ ਇਹਨੂੰ ਸੱਚ ਦੀ ਸਮਝ ਆਉਂਦੀ ਹੈ, ਹੁਕਮ ਅਨੁਸਾਰ ਹੀ ਹੋ ਜਾਂਦਾ ਹੈਗਾ। ਅਤੇ ਜਿਵੇਂ ਪਹਿਲਾਂ ਸ਼ੇਰ ਸੀਗਾ, ਫਿਰ ਬਿੱਲੀ ਬਣ ਗਿਆ। ਇਹਦਾ ਮਤਲਬ ਹੈ ਜਿਵੇਂ ਬਹੁਤ ਵੱਡਾ ਪਹਿਲਾਂ ਹੰਕਾਰੀ ਸੀਗੀ, ਫਿਰ ਨਿਮਰਤਾ ਵਾਲਾ ਬਣ ਗਿਆ, ਭਾਵ ਆਪਣੇ ਆਪ ਨੂੰ ਛੋਟਾ ਬਣ ਗਿਆ। ਜਦੋਂ ਛੋਟਾ ਹੋਇਆ ਫਿਰ ਕੀ ਹੋਇਆ, ਜਿਹੜਾ ਇਹਨੂੰ ਵੱਡਾ ਪਹਾੜ ਮਨ ਦੀਦਾ ਸੀਗਾ ਨਾ, ਤਿਣਕਾ ਦਿਖਾਈ ਦੇਣ ਲੱਗ ਗਿਆ। ਕਿਉਂਕਿ ਜਿੱਦਾਂ ਆਪਾਂ ਨੂੰ ਸੱਚ ਦੀ ਸਮਝ ਆਉਂਦੀ ਆ, ਆਪਾਂ ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦੇ ਹਾਂ, ਆਪਾਂ ਨੂੰ ਲੱਗਦਾ ਕਿ ਜਿਹੜਾ ਆਪਣਾ ਮਨ ਦੇ ਵਿੱਚ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਨੂੰ ਜਿੱਤਿਆ ਨਹੀਂ ਜਾਣਾ। ਦੁਰਮਤ ਵਾਧਾ ਸਰਪ ਨਹੀਂ ਖਾਧਾ, ਮਨਮੁਖ ਖੋਇਆ ਗੁਰਮੁਖੀ ਲਾਧਾ। ਜਿੰਨਾ ਚਿਰ ਆਪਣੇ ਕੋਲ ਦੁਰਮਤ ਦਾ ਗਿਆਨ ਹੈਗਾ, ਉਹਦੇ ਨਾਲ ਜਿਹੜਾ ਹੈਗਾ ਮਨ ਨੂੰ ਜਿੱਤਿਆ ਨਹੀਂ ਜਾ ਸਕਦਾ। ਗੁਰ ਕੀ ਮਤੁ ਲੈ ਆਨੇ ਭਗਤੀ ਬਿਨਾ ਬੋ ਡੁੱਬੇ ਸਿਆਣੇ। ਹੁਣ ਜੇ ਆਪਾਂ ਗੁਰ ਦੀ ਮੱਤ ਲੈ ਲਈ, ਕਿਉਂਕਿ ਭਗਤੀ ਤੋਂ ਬਗੈਰ, ਸੱਚ ਦੇ ਗਿਆਨ ਤੋਂ ਬਗੈਰ ਬੜੇ ਸਿਆਣੇ ਵੱਡੇ ਡੁੱਬੇ ਜਾ ਰਹੇ, ਅੱਗੇ ਵੀ ਡੁੱਬਦੇ ਜਾਣਗੇ ਜਿੰਨਾ ਚਿਰ ਉਹ ਨਹੀਂ ਲੈਂਦੇ। ਅਤੇ ਜੇ ਗੁਰ ਕੀ ਮੱਤ ਲੈ ਲਵਾਂਗੇ, ਗਿਆਨ ਵਾਲੀ ਮੱਤ ਲੈ ਲਵਾਂਗੇ, ਕਹਿੰਦੇ ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ। ਕਿਉਂਕਿ ਗਿਆਨ ਦੇ ਨਾਲ ਮਨ ਨੂੰ ਬੰਨਿਆ ਜਾ ਸਕਦਾ, ਮਨ ਨੂੰ ਸਮਝਾਇਆ ਜਾ ਸਕਦਾ ਹੈ। ਜਦੋਂ ਮਨ ਨੂੰ ਸਮਝ ਆਉਂਦੀ ਹੈ, ਨਾ ਮਨ ਤੋਹੇ ਨਾ ਤਨ ਤੋਹੇ ਮਾਇਆ ਮੋਹ ਵਿਆਪਿਆ ਤੋਂ। ਜਦੋਂ ਸਮਝ ਆਉਂਦੀ, ਪਹਿਲਾਂ ਤਾਂ ਇਹ ਸਮਝ ਆਉਂਦੀ ਕਿ ਬੰਦਾ ਸਮਝ ਕਿ ਮੈਂ ਮਨ ਹੈਗਾ, ਕਿਉਂਕਿ ਸਰੀਰ ਤੋਂ ਜੇ ਉੱਪਰ ਉੱਠੇਗਾ ਫਿਰ ਪਤਾ ਲੱਗੇ ਕਿ ਮੈਂ ਮਨ ਹੈਗਾ। ਜਦੋਂ ਪਤਾ ਲੱਗਿਆ ਵੀ ਮਨ ਵੀ ਜਿਹੜਾ ਵੀ ਅਗਿਆਨਤਾ 'ਚੋਂ ਪੈਦਾ ਹੋਇਆ ਹੈਗਾ, ਫਿਰ ਪਤਾ ਲੱਗਦਾ ਵੀ ਸ਼ਾਇਦ ਤੂੰ ਤਨ ਹੈਗਾ, ਹਿਰਦਾ ਹੈਗਾ। ਫਿਰ ਪਤਾ ਲੱਗਦਾ ਤੇ ਇਹ ਵੀ ਨਹੀਂ ਹੈਗਾ। ਫਿਰ ਇਹ ਤੋਂ ਬਾਰੇ ਕੀ ਹੈਗਾ, ਵੀ ਇਹ ਤੋਂ ਬਾਅਦ ਤੂੰ ਤਾਂ ਸੂਖਸ਼ਮ ਸਰੀਰ ਹੈਗਾ, ਤੇਰੇ ਵਿੱਚ ਮਾਇਆ ਦੀ ਇੱਛਾ ਪੈਦਾ ਹੋਈ, ਉਹਦੇ ਕਰਕੇ ਤੇਰੀ ਇਹ ਇੱਛਾ ਦਾ ਹੀ ਆਕਾਰ ਹੈਗਾ। ਅਤੇ ਜਦੋਂ ਇਹਦੀ ਸਮਝ ਪੈਂਦੀ ਹੈਗੀ ਆ, ਕਹਿੰਦੇ ਨਾ ਮਨ ਤੋਏ ਨਾ ਤਨ ਤੋਏ ਮਾਇਆ ਮੋਹ ਵਿਆਪਿਆ ਤੋਏ। ਮਾਇਆ ਦੇ ਮੋਹ ਕਰਕੇ ਇਹ ਜਿਹੜਾ ਸਾਰਾ ਸਿਸਟਮ ਹੈਗਾ, ਅਤੇ ਉਹ ਤੋਂ ਉੱਪਰ ਉੱਠ ਜਾਂਦਾ ਹੈਗਾ। ਫਿਰ ਉਸ ਕਰਕੇ ਫਿਰ ਇਹਨੂੰ ਸਮਝ ਪੈ ਜਾਂਦੀ, ਇਹ ਨਿਮਰਤਾ ਵਿੱਚ ਆ ਜਾਂਦਾ ਹੈਗਾ। ਅਤੇ ਫਿਰ ਇਹਨੂੰ ਜਿਹੜਾ ਵੱਡਾ ਮਨ ਪਹਿਲਾਂ ਵੱਡਾ ਦੀਦਾ ਸੀ, ਅਗਿਆਨਤਾ ਬਹੁਤ ਵੱਡੀ ਦੀਦੀ ਸੀ ਕਿ ਭਰਮ ਨੂੰ ਜਿੱਤਿਆ ਨਹੀਂ ਜਾਣਾ। ਬਿਖਮੋ ਬਿਖਮ ਅਖਾੜਾ ਗੁਰ ਮਿਲ ਜੀਤਾ ਰਾਮ, ਗੁਰ ਮਿਲ ਜੀਤਾ ਹਰ ਹਰ ਕੀਤਾ ਟੂਟੀ ਪੀਤਾ ਭਰਮ ਗੜਾ। ਹੁਣ ਇਹ ਭਰਮ ਦਾ ਗੜ੍ਹ ਹੈਗਾ, ਅਤੇ ਇਹਨੂੰ ਜਿਹੜਾ ਜਿੱਤਣਾ ਹੈਗਾ ਉਹ ਗੁਰਬਾਣੀ ਦੇ ਉਪਦੇਸ਼ ਨਾਲ ਜਿੱਤਿਆ ਜਾ ਸਕਦਾ ਹੈਗਾ। ਅਤੇ ਇਸ ਤਰ੍ਹਾਂ ਜਦੋਂ ਉਹਦੀ ਗੁਰਬਾਣੀ ਦਾ ਉਪਦੇਸ਼ ਲੈਂਦਾ, ਫਿਰ ਆਪਣੇ ਮਨ ਨੂੰ ਅਤੇ ਬੁੱਧੀ ਨੂੰ ਜਿੱਤ ਲੈਂਦਾ ਹੈਗਾ, ਜਿਹੜਾ ਆਪਣਾ ਮੂਲ ਹੈਗਾ। ਅਤੇ ਇਹਨੂੰ ਜਿਹੜਾ ਫਿਰ ਇਹ ਵੱਡਾ ਬਹੁਤ ਦਿਸਦਾ ਸੀ ਪਹਿਲਾਂ, ਵੀ ਇਹ ਤਾਂ ਪਰਬਤ ਹੈ, ਇਹਨੂੰ ਕਿੱਥੋਂ ਜਿੱਤਿਆ ਜਾ ਸਕਦਾ। ਪਰਬਤ ਜਿੰਨਾ ਦਿਸਦਾ ਸੀ, ਫਿਰ ਪਤਾ ਲੱਗਦਾ ਤਿਣਕਾ ਹੀ ਹੈਗਾ, ਥੋੜ੍ਹਾ ਹੀ ਹੈਗਾ, ਛੋਟਾ ਹੀ ਸੀਗਾ। ਇਸ ਕਰਕੇ ਜਿਹੜਾ ਵੱਡੇ ਗਿਆਨ ਦੇ ਵਿੱਚ ਜਿਹੜਾ ਛੋਟਾ ਗਿਆਨ ਸਮਾ ਜਾਂਦਾ ਹੈਗਾ। ਸ਼ਰਮ ਕਰਤੇ ਦਮ ਆਡਕੋ ਤੇ ਗਣਿਤ ਨੀਤਾ। ਪਹਿਲਾਂ ਤਾਂ ਇਹ ਮਿਹਨਤ ਇਹੀ ਕਰ ਰਿਹਾ ਸੀ ਕਿ ਇਹਦੀ ਸਮਝ ਲੱਗ ਜਾਏ ਕਿ ਮਨ ਕੀ ਹੈਗਾ ਨਾ, ਅਤੇ ਇਹ ਮਨ ਨੂੰ ਸਮਝਣ ਦੀ ਕੋਸ਼ਿਸ਼ ਵਿੱਚ ਲੱਗੇ ਸੀ। ਪਰ ਜਦੋਂ ਗੁਰਬਾਣੀ ਨੇ ਉਪਦੇਸ਼ ਲਿਆ ਅਤੇ ਪਰਮੇਸ਼ਰ ਦੀ ਕਿਰਪਾ ਹੋਈ ਅਤੇ ਅੰਦਰੋਂ ਗਿਆਨ ਪੈਦਾ ਹੋਣਾ ਸ਼ੁਰੂ ਕਰ ਦਿੱਤਾ, ਅਤੇ ਧਨੀ ਬਣ ਗਏ। ਜਿਨ ਕੇ ਹਿਰਦੇ ਧਨ ਵਸੇ ਤਿਨਕਾ ਨਾਮ ਫਕੀਰ, ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣੀ ਗਹੀਰ। ਹੁਣ ਜਿਹਨਾਂ ਨੂੰ ਥੋੜ੍ਹਾ ਗਿਆਨ ਹੁੰਦਾ ਹੈ, ਸਮਝ ਹੁੰਦੀ ਹੈ, ਉਹ ਫਕੀਰ ਹੈਗੇ। ਪਰ ਜਿਹਦੇ ਹਿਰਦੇ ਵਿੱਚ ਪਰਮੇਸ਼ਰ ਆਪ ਵਸ ਜਾਂਦਾ ਹੈ, ਸ਼ਬਦ ਗੁਰੂ ਸਪਰਸ਼ ਕਰਦਾ ਹੈ, ਸ਼ਬਦ ਗੁਰੂ ਪ੍ਰਗਟ ਹੋ ਜਾਂਦਾ ਹੈਗਾ, ਸੱਚ ਧਨ ਵਾਲੇ ਗਿਣੇ ਜਾਂਦੇ ਹਨ। ਇਸ ਕਰਕੇ ਜਿਹੜੇ ਪਹਿਲਾਂ ਤਾਂ ਥੋੜ੍ਹਾ ਗਿਆਨ, ਜਿਵੇਂ ਆਪਾਂ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਹੁਣ ਜਿਹੜਾ ਸਾਹਿਬ ਹੈਗਾ ਉਹ ਤਾਂ ਦਾਤਾਰ ਹੈਗਾ,
ਹੁਣ ਨਿਤ ਨਵਾਂ, ਜਿਵੇਂ ਥੋੜ੍ਹਾ ਲੈਂਦੇ ਆ ਤਾਂ ਨਿਤ ਥੋੜ੍ਹਾ ਗਿਆਨ ਵੱਧਦਾ ਹੈਗਾ। ਗਿਆਨ ਲੈਂਦਾ ਜਾਂਦਾ ਹੈ ਤੇ ਫਿਰ ਇਹਨੂੰ ਭੰਡਾਰੇ ਸੌਂਪ ਦਿੰਦਾ ਹੈ। ਆਖਣ ਤੋਟ ਨਾ ਭਗਤੀ ਭੰਡਾਰੀ, ਭਰ ਰਹਿਆ ਸੋਈ। ਜਦੋਂ ਉਹ ਆਪ ਆ ਜਾਂਦਾ ਹੈ ਭਾਵੇਂ ਇਹਨੂੰ ਸੱਚ ਦੀ ਸਮਝ ਆ ਜਾਂਦੀ ਹੈ, ਫਿਰ ਕੋਈ ਵੀ ਗੱਲ ਹੈਗੀ ਉਹਨੂੰ ਛੇਤੀ ਸਮਝ ਲੈਂਦਾ, ਬੁੱਝ ਲੈਂਦਾ ਹੈਗਾ। ਇੱਕ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਸੀ, ਇੱਕ ਲਾਈਨ ਨੂੰ ਸਮਝ ਕਰਨ ਦੀ ਕੋਸ਼ਿਸ਼ ਕਰਦਾ ਸੀ ਤੇ ਇਹਨੂੰ ਪੂਰੀ ਸਮਝ ਦੇ ਦਿੱਤੀ ਪਰਮੇਸ਼ਰ ਨੇ। ਕਵਨ ਵਡਾਈ ਕਹਿ ਸਕੂੰ ਬੇਅੰਤ ਗਨੀਤਾ, ਕਰ ਕਿਰਪਾ ਮੋਹਿ ਨਾਮ ਦਿਓ ਨਾਨਕ ਦਰ ਸਰੀਤਾ। ਕਹਿੰਦੇ ਤੇਰੀ ਵਡਿਆਈ ਮੈਂ ਕੀ ਕਹਿ ਸਕਦਾ ਹੈਗਾ, ਇਹ ਤਾਂ ਬੇਅੰਤ ਗਿਣੀ ਜਾਂਦੀ ਹੈਗੀ ਆ, ਇਹ ਗਿਣਤੀ ਤੋਂ ਪਰੇ ਹੈਗੇ। ਕਹਿੰਦੇ ਅੰਤ ਕੋ ਚਾਹਣ ਜੋਗਾ ਆਏ ਅੰਤ ਗਵਾਏ। ਹੁਣ ਜਿਹੜੇ ਅੰਤ ਨੂੰ ਚਾਹਣ ਜਾਂਦੇ ਆ ਉਹਨਾਂ ਦਾ ਤਾਂ ਆਪਣਾ ਹੀ ਅੰਤ ਹੋ ਜਾਂਦਾ, ਤੂੰ ਤਾਂ ਬੇਅੰਤ ਹੈਗਾ ਤੇ ਉਹਨੂੰ ਕੀ ਇਹਦੀ ਵਡਿਆਈ ਕੀ ਕਰ ਸਕਦਾ ਹੈਗਾ। ਮੈਂ ਤਾਂ ਜੀਵ ਜਿਹੜਾ। ਕਰ ਕਿਰਪਾ ਮੋਹਿ ਨਾਮ ਦਿਓ ਨਾਨਕ ਦਰ ਸਰੀਤਾ। ਇੱਥੇ ਨਾਨਕ ਜੀ ਕਹਿੰਦੇ ਹਨ ਕਿ ਹੇ ਪਰਮੇਸ਼ਰ ਕਿਰਪਾ ਕਰਕੇ ਮੈਨੂੰ ਨਾਮ ਦਿਓ, ਗਿਆਨ ਦਿਓ, ਮੈਨੂੰ ਇਹ ਬੁਝਾ ਦਿਓ ਕਿ ਜਿਹੜਾ ਸਾਰਿਆਂ ਦਾ ਇੱਕ ਦਾਤਾ ਹੈਗਾ ਉਹ ਮੈਨੂੰ ਕਦੀ ਵਿਸਰੇ ਨਾ ਹੈਗਾ, ਉਹਦੀ ਸਮਝ ਬਖਸ਼ੋ। ਕਰ ਕਿਰਪਾ ਮੋਹਿ ਨਾਮ ਦਿਓ ਨਾਨਕ ਦਰ ਸਰੀਤਾ। ਤੇਰੇ ਨਾਨਕ ਤਾਂ ਇਹ ਤੇਰੇ ਦਰ ਤੋਂ ਇਹੋ ਹੀ ਇੱਛਾ ਰੱਖਦਾ ਹੈ, ਇਹੀ ਭੁੱਖ ਰੱਖਦਾ ਹੈ ਕਿ ਮੇਰੇ 'ਤੇ ਕਿਰਪਾ ਕਰੋ ਤੇ ਮੈਨੂੰ ਜਿਹੜਾ ਮੇਰਾ ਮੂਲ ਦਾ ਜਿਹੜਾ ਉਹ ਗਿਆਨ ਸਮਝਾ ਦਿਓ, ਤਾਂ ਕਿ ਮੈਂ ਫਿਰ ਆਪਣੇ ਆਪ ਸਮਝ ਕੇ ਫਿਰ ਆਪ ਜਪੋ ਔਰਾ ਨਾਮ ਜਪਾਵੋ। ਫਿਰ ਆਪ ਜਪਾਂ, ਆਪ ਸਮਝਾਂ ਅਤੇ ਨਾਲੇ ਹੋਰ ਦੂਸਰਿਆਂ ਨੂੰ ਸਮਝਾਵਾਂ। ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਉਹ ਮੰਨਣਾ ਚਾਹੀਦਾ ਹੈ, ਫਿਰ ਉਹਨਾਂ ਦੇ ਅਨੁਸਾਰ ਚੱਲਣਾ ਚਾਹੀਦਾ ਹੈ। ਜਿਵੇਂ ਚੱਲਾਂਗੇ ਫਿਰ ਪਰਮੇਸ਼ਰ ਦੀ ਕਿਰਪਾ ਹੋਵੇਗੀ ਅਤੇ ਆਪਾਂ ਨੂੰ ਸੱਚ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਆਪਾਂ ਹੁਕਮ ਵਿੱਚ ਚੱਲਦੇ ਹਨ। ਮੰਨੇ ਨਾਉ ਸਭੇ ਗੁਣ ਗਿਆਨ। ਜੇ ਆਪਾਂ ਹੁਕਮ ਨੂੰ ਮੰਨ ਲਈਏ ਤਾਂ ਸਾਰੇ ਗੁਣਾਂ ਦਾ ਗਿਆਨ ਹੋ ਜਾਂਦਾ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦੀ ਰਜਾ ਵਿੱਚ ਚੱਲਣਾ ਇਹ ਆਪਣੇ ਵਿੱਚ ਲਿਖਿਆ ਹੋਇਆ, ਪਰ ਆਪਾਂ ਗਿਆਨਤਾ ਵਿੱਚ ਮੰਨਦੇ ਕਿ ਸ਼ਾਇਦ ਆਪਾਂ ਹੁਕਮ ਤੋਂ ਬਾਹਰ ਹਾਂ। ਜੇ ਬਾਹਰ ਹੋਈਏ ਤਾਂ ਫਿਰ ਆਪਾਂ ਸਰੀਰ ਛੱਡ ਕੇ ਨਹੀਂ ਜਾਈਏ, ਆਪਾਂ ਹੁਕਮ ਦੇ ਅੰਦਰ ਹੀ ਹਾਂ। ਜਦੋਂ ਉਹਦਾ ਹੁਕਮ ਹੁੰਦਾ ਹੈ ਤਾਂ ਆਪਾਂ ਨੂੰ ਸਰੀਰ ਜਿਹੜਾ ਹੈ ਛੱਡਣਾ ਪੈਂਦਾ ਹੈ, ਚੋਲਾ ਛੱਡਣਾ ਪੈਂਦਾ ਹੈ ਅਤੇ ਹੁਕਮ ਵਿੱਚ ਸਮਾਉਣਾ ਪੈਂਦਾ ਹੈ, ਕਿਉਂਕਿ ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹਿ ਸਮਾਈ। ਹੁਣ ਆਪਾਂ ਹੁਕਮ ਦੇ ਦੁਆਰਾ ਹੀ ਇੱਥੇ ਆਉਂਦੇ ਹਾਂ। ਗਿਆਨ ਲੈਣ ਲਈ ਆਪਾਂ ਨੂੰ ਇਹ ਸਰੀਰ ਮਿਲਦਾ ਹੈ ਅਤੇ ਗਿਆਨ ਦੇ ਮਿਲਦੇ ਹਨ, ਉਹਦੇ ਨਾਲ ਆਪਾਂ ਆਪਣੀ ਅਕਲ ਜਾਂ ਬੁੱਧੀ ਨੂੰ ਵਧਾ ਸਕਦੇ ਹਾਂ। ਇੱਥੇ ਵੀ ਹੁਕਮ ਵਿੱਚ ਰਹਿੰਦੇ ਆ ਤਾਂ ਅਖੀਰ ਵਿੱਚ ਹੁਕਮ ਵਿੱਚ ਹੀ ਸਮਾ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।